ਵਾਹ ਜੀ ਵਾਹ। Very nice. 1 2 3 ready ਡਿਲੇ ਹੋ ਸਕਦੀ ਆ ਵੀ ਡਿਲੇ ਹੋ ਕੇ ਚੱਲ ਪਈ। ਇਹ ਗੱਲ ਦਾ ਬਹੁਤ ਖਿਆਲ ਰੱਖਣਾ। ਇਸ ਚੀਜ਼ ਨਾਲ ਬਹੁਤ ਵੱਡੇ ਦੁਨੀਆ ਤੇ ਇਨਸੀਡੈਂਟ ਹੋਏ ਆ। YouTube ਤੇ ਇਹਦੀਆਂ ਬਹੁਤ ਵੀਡੀਓ ਪਈਆਂ ਵਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਆਸ ਕਰਦੇ ਸਾਰੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਇੱਕੋ ਵੀਕ ਦੇ ਵਿੱਚ ਦੂਜੀ ਵਾਰ ਫੇਰ ਪਹੁੰਚ ਗਏ ਆ ਸ਼ੂਟਿੰਗ ਤੇ, ਕਿਉਂਕਿ ਅਭਿਆਸ ਕਰਨਾ ਬਹੁਤ ਜ਼ਰੂਰੀ ਆ। ਅੱਜ ਆਪਾਂ ਆਏ ਆ ਜੀ ਅਮਰਿੰਦਰ ਸਿੰਘ ਨਾਲ, ਤੇ ਮਨਪ੍ਰੀਤ ਸਿੰਘ ਐਜ਼ ਯੂਜੂਅਲ ਆਪਣੇ ਨਾਲ ਨੇ। ਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਲੌਕ ਐਂਡ ਲੋਡਡ ਸਾਰਾ ਕੁਝ ਆਪਾਂ ਲੋੜੀ ਦੀਆਂ ਚੀਜ਼ਾਂ ਲੈ ਕੇ ਪਹੁੰਚ ਗਏ ਆ ਅਗੇਨ ਸਟੇਵ ਲੇਕ ਕੋਲੇ, ਜਿੱਥੇ ਕਿ ਕਰਾਊਨਸਲੈਂਡ ਆ। ਤੇ ਅੱਜ ਵੀ ਪਹਿਲਾਂ ਵਾਲੇ ਦਿਨ ਵਾਂਗੂ ਮੀਂਹ ਪੈ ਰਿਹਾ ਵਾ ਤੇ ਰਫ ਐਂਡ ਟਫ ਹੀ ਹੋਣਾ ਸਾਰਾ ਕੁਝ। ਅੱਜ ਵੀ ਪਹੁੰਚ ਗਿਆ ਰਫ ਕਾਉਂਟੀ ਦੇ ਵਿੱਚ, ਆਫ ਸਟਾਰਟ ਹੋ ਗਿਆ। ਤੇ ਪਰ ਇੱਥੇ ਕੁਦਰਤ ਦਾ ਕੋਈ ਅੰਤ ਨਹੀਂ। ਪਿਛਲੀ ਵਾਰ ਦੇ ਵਲੌਗ ਦੇ ਵਿੱਚ ਆਪਣੇ ਕੋਲ ਕਲੇ ਪਿਜਨਸ ਹੈ ਨਹੀਂ ਸੀਗੇ, ਯਾਨੀ ਕਿ ਕਲੇ ਟਾਰਗੇਟ ਹਨ ਉਹ ਹੈ ਨਹੀਂ ਸੀਗੇ। ਆਪਣਾ ਥਰੋਅਰ ਵੀ ਗਵਾਚ ਗਿਆ ਵਾ, ਪਰ ਹੁਣ ਆਪਾਂ ਨਵਾਂ ਥਰੋਅਰ ਰਾਹ 'ਚੋਂ ਚੱਕਿਆ। ਡਿਫਰੈਂਟ ਸਟਾਈਲ ਦਾ ਅਸੀਂ ਪਹਿਲਾਂ ਜਿਹੜਾ ਵਰਤਦੇ ਹੋਰ ਸੀਗਾ। ਐਤਕੀ ਅਸੀਂ ਲੈਣ ਤਾਂ ਗਏ ਸੀਗੇ ਵੀ ਜਿਹੜਾ ਫੁੱਲੀ ਆਟੋ ਹੋਵੇ, ਪਰ ਕਹਿ ਲਓ ਵੀ ਬਾਸਪੁਰੋਂ ਸਾਨੂੰ ਦੂਰ ਪੈਂਦਾ ਸੀਗਾ। ਕੈਨੇਡੀਅਨ ਟਾਇਰ ਆਊਟ ਆਫ ਸਟਾਕ ਸੀਗਾ। ਟਾਇਰ ਦੇ ਵਿੱਚ ਆਊਟ ਆਫ ਸਟਾਕ ਸੀ। ਜਿਹੜਿਆਂ ਨੂੰ ਨਹੀਂ ਪਤਾ, ਬਾਸਪੁਰੋਂ ਐਦਾਂ ਦੀ ਸ਼ਾਪ ਆ ਜਿੱਥੇ ਹੰਟਿੰਗ ਤੇ ਫਿਸ਼ਿੰਗ ਤੇ ਸ਼ੂਟਿੰਗ ਦੇ ਹਰੇਕ ਤਰ੍ਹਾਂ ਦੀ ਤੁਹਾਨੂੰ ਚੀਜ਼ ਮਿਲਦੀ ਆ। ਵੱਡੀਆਂ ਬੋਟਸ ਤੋਂ ਲੈ ਕੇ ਜੋ ਵੀ ਤੁਹਾਨੂੰ ਨੈਸੈਸਿਟੀ ਚੀਜ਼ਾਂ ਉਹਨਾਂ ਦੀ ਇਹ ਇੱਕ ਹਿਸਾਬ ਦਾ ਵਾਲਮਾਰਟ ਕਹਿ ਲਓ। ਤੇ ਉੱਥੇ ਅਸੀਂ ਯੂਜਲੀ ਜਾਂਦੇ ਆ, ਪਰ ਸਮੇਂ ਦੀ ਕਮੀ ਹੋਣ ਕਾਰਨ ਅਸੀਂ ਕੈਨੇਡੀਅਨ ਟਾਇਰ ਜਿਹੜਾ ਮਿਸ਼ਨ 'ਚ ਆ ਉਹ ਤੋਂ ਆਪਾਂ ਉੱਥੇ ਗਏ ਸੀ। ਉਹਨਾਂ ਦੇ ਵੀ ਆਊਟ ਆਫ ਸਟਾਕ ਸੀਗਾ, ਪਰ ਉੱਥੋਂ ਅਸੀਂ ਕਲੇ ਪਿਜਨ ਲੈ ਲਏ। ਫਿਰ ਵਨ ਆਫ ਦੀ ਲੋਕਲ ਸ਼ਾਪ, ਫਿਰ ਉੱਥੇ ਇੱਕ ਲੋਕਲ ਸ਼ਾਪ ਆ ਰਸਤੇ ਦੇ ਵਿੱਚ, ਉੱਥੋਂ ਅਸੀਂ ਜਾ ਕੇ ਕਲੇ ਥਰੋਅਰ ਲਿਆ। ਕਲੇ ਥਰੋਅਰ ਦਾ ਇੱਦਾਂ ਫਾਇਦਾ ਹੁੰਦਾ ਵੀ ਉੱਦਾਂ ਆਪਾਂ ਜਦੋਂ ਸ਼ੂਟਿੰਗ ਕਰਦੇ ਹਾਂ ਉਹਦਾ ਕੋਈ ਆਨੰਦ ਨਹੀਂਗਾ। ਉਹ ਹਵਾਈ ਫਾਇਰ ਕਰਨਾ ਨਹੀਂ ਕੋਈ ਹੁੰਦਾ, ਵੀ ਅਭਿਆਸ ਕਰਨਾ ਚਾਹੀਦਾ। ਬਾਕੀ ਸਾਰਿਆਂ ਦੀ ਆਪੋ ਆਪਣੀ ਪ੍ਰਾਇਓਰਟੀਜ਼ ਆ, ਪਰ ਜਦੋਂ ਤੁਸੀਂ ਰਾਊਂਡ ਚਲਾਉਂਦੇ ਆ ਤੁਸੀਂ ਉਹਦਾ ਲਾਹਾ ਲੈਂਦੇ ਹੋ, ਤੁਸੀਂ ਅਭਿਆਸ ਕਰੋ, ਤੁਹਾਨੂੰ ਪਤਾ ਲੱਗੇ ਵੀ ਤੁਹਾਡਾ ਕੀ ਟਾਈਮਿੰਗ ਆ, ਤੁਸੀਂ ਕਿੱਦਾਂ ਗਨ ਨੂੰ ਚਲਾ ਰਹੇ ਆ, ਕੀ ਗਲਤੀਆਂ ਕਰ ਰਹੇ ਆ। ਸੋ ਇਹ ਗੱਲਾਂ ਦਾ ਬੜਾ ਧਿਆਨ ਰੱਖਣਾ ਪੈਂਦਾ। ਇਸੇ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਵੀ ਇਸ ਵਲੌਗ ਦਾ ਹਰੇਕ ਪਾਰਟ ਬਹੁਤ ਇੰਪੋਰਟੈਂਟ ਆ। ਜਦੋਂ ਆਪਾਂ ਵੀਡੀਓ ਸਕਿੱਪ ਕਰਦੇ ਹਾਂ, ਆਪਾਂ ਮੇਨ ਪਾਰਟ ਸਕਿੱਪ ਕਰ ਦਿੰਦੇ ਹਾਂ ਤੇ ਅਗਲਾ ਫਿਰ ਆਪਾਂ ਨੂੰ ਸਮਝ ਨਹੀਂ ਆਉਂਦਾ। ਸੋ ਇਹ ਵੀਡੀਓ ਐਂਡ ਤੱਕ ਦੇਖਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਤੇ ਲਾਈਕ ਕਰੋ, ਜਿਹਦੇ ਨਾਲ ਸਾਨੂੰ ਹੋਰ ਵੀਡੀਓ ਬਣਾਉਣ ਦਾ ਉਤਸ਼ਾਹ ਪੈਦਾ ਹੁੰਦਾ ਤੇ ਇਹਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਆ। ਆਪਾਂ ਨੂੰ ਹੁਣ ਇਹ ਐਕਟੀਵਿਟੀ ਕਰਦੇ ਹਾਂ ਸੇਫਲੀ, ਮਹਾਰਾਜ ਦੀ ਕਿਰਪਾ ਨਾਲ ਬਹੁਤ ਲੰਮਾ ਸਮਾਂ ਹੋ ਗਿਆ। ਤੇ ਜੇ ਆਪਾਂ ਸਹੀ ਰੂਲਸ ਨੂੰ ਫੋਲੋ ਕਰਦੇ ਹਾਂ, ਗਲਤੀਆਂ ਤੋਂ ਬਚਦੇ ਆ, ਤੇ ਗਲਤੀਆਂ ਤੋਂ ਬਚਣਾ ਹੀ ਇੱਕ ਰਿਸਪੌਂਸਿਬਲ ਫਾਇਰ ਆਰਮ ਓਨਰ ਦਾ ਪਹਿਲਾ ਮਿਸ਼ਨ ਹੁੰਦਾ ਤੇ ਬਹੁਤ ਜ਼ਰੂਰੀ ਆ। ਜਦੋਂ ਆਪਾਂ ਕੈਨੇਡੀਅਨ ਫਾਇਰ ਆਰਮ ਲਾਇਸੈਂਸ ਲੈਂਦੇ ਆ, ਪਹਿਲੀ ਗੱਲ ਤਾਂ ਆਪਾਂ ਨੂੰ ਆਲਮੋਸਟ ਸਾਰੀਆਂ ਚੀਜ਼ਾਂ ਸਿਖਾਉਂਦੇ ਆ ਵੀ ਕਿੱਦਾਂ ਆਪਾਂ ਗਨ ਨੂੰ ਸਟੋਰ ਕਰਨਾ, ਕਿੱਦਾਂ ਨੂੰ ਲੈ ਕੇ ਜਾਣਾ, ਕਿੱਦਾਂ ਨੂੰ ਫਾਇਰ ਆਰਮ ਡਿਸਚਾਰਜ ਕਰਨੇ, ਕੀ ਪ੍ਰੀਕਾਸ਼ਨਸ ਲੈਣੇ ਆ। ਪਰ ਮੋਸਟਲੀ ਆਪਾਂ ਥੋੜ੍ਹੇ ਟਾਈਮ ਬਾਅਦ ਭੁੱਲ ਜਾਂਦੇ ਆ ਜਾਂ ਲਾਇਸੈਂਸ ਲੈ ਕੇ ਇਕੱਲਾ ਰੱਖ ਦਿੰਦੇ ਆ। ਗਨਸ ਆਪਾਂ ਬਹੁਤ ਲੇਟ ਲੈਂਦੇ ਆ। ਸੋ ਉਹਨਾਂ ਵੀਰਾਂ ਵਾਸਤੇ ਜਾਂ ਭੈਣਾਂ ਵਾਸਤੇ ਵੀਡੀਓ ਬਹੁਤ ਇਨਫੋਰਮੇਟਿਵ ਹੋਊਗੀ। ਬਾਕੀ ਜੇ ਫਾਇਰ ਆਰਮ ਰਿਲੇਟਡ ਤੁਹਾਡੇ ਕੋਈ ਵੀ ਕੁਐਸਚਨ ਆ, ਤੁਸੀਂ ਫੀਲ ਫਰੀ ਟੂ ਆਸਕ ਮੀ ਇਨ ਕਮੈਂਟਸ, ਤੇ ਜਿੰਨੇ ਕੁ ਵੀ ਜੋਗੇ ਆ ਮਹਾਰਾਜ ਦੀ ਕਿਰਪਾ ਨਾਲ ਤੁਹਾਡਾ ਜਵਾਬ ਜ਼ਰੂਰ ਦੇਵਾਂਗੇ। ਤੇ ਹੁਣ ਅਸੀਂ ਆਪਣੀ ਕਰਾਊਨਸਲੈਂਡ ਦੇਖ ਰਹੇ ਹਾਂ ਵੀ ਜਿਹੜੀ ਪਿਛਲੀ ਵਾਰ ਅਸੀਂ ਜਿੱਥੇ ਗਏ ਸੀ ਉੱਥੇ ਜਾਈਏ ਕਿ ਕੋਈ ਨਵੀਂ ਜਗ੍ਹਾ ਦੇਖੀਏ। ਸੋ ਆਪਣਾ ਪਿਛਲੀ ਵਾਰ ਵਾਲਾ ਹੀ ਬੇਸ ਕੈਂਪ ਆਪਣੇ ਕੰਮ ਆ ਰਿਹਾ। ਉੱਦਾਂ ਹੀ ਆਪਣੇ ਸਾਰੀਆਂ ਲੱਕੜਾਂ ਹੀ ਖੜੀਆਂ ਕਰ ਲਈਆਂ ਵਾ ਤੇ ਆਪਣਾ ਫਰੰਟ ਤੇ ਜਿਹੜੇ ਇਸ ਵਲੌਗ ਤੇ ਪਹਿਲੀ ਵਾਰ ਇਹਨੂੰ ਦੇਖ ਰਿਹਾ, ਸੋ ਸਭ ਤੋਂ
ਪਹਿਲੀ ਗੱਲ ਜਿੱਥੇ ਆਪਾਂ ਸ਼ੂਟਿੰਗ ਕਰਨੀ ਕਰਾਊਨਸ ਲੈਂਡ ਹੋਵੇ, ਪ੍ਰਾਈਵੇਟ ਲੈਂਡ ਨਹੀਂ ਕਰਾਊਨਸ ਲੈਂਡ ਹੋਵੇ ਤੁਹਾਡੇ ਵਾਸਤੇ ਬਹੁਤ ਵਧੀਆ, ਠੀਕ ਆ। ਪ੍ਰਾਈਵੇਟ ਲੈਂਡ ਦੇ ਲਾਜ਼ ਡਿਫਰੈਂਟ ਆ। ਕਰਾਊਨ ਲੈਂਡ 'ਚ ਤੁਸੀਂ ਬੀਇੰਗ ਆ ਪੈਲ ਹੋਲਡਰ ਜਿਹਦੇ ਕੋਲ ਲਾਇਸੈਂਸ ਆ ਫਾਇਰ ਆਰਮ ਦਾ, ਉਹ ਸ਼ੂਟ ਕਰ ਸਕਦਾ। ਸਭ ਤੋਂ ਪਹਿਲੀ ਗੱਲ ਧਿਆਨ 'ਚ ਰੱਖਣੀ, ਤੁਹਾਡਾ ਜਿਹੜਾ ਬੈਕ ਸਟਾਪ ਆ ਉਹ ਉੱਚਾ ਹੋਣਾ ਚਾਹੀਦਾ। ਜਦੋਂ ਗੋਲੀ ਵੱਜੇ ਪਹਾੜ ਦੇ ਵਿੱਚ ਜਾਂ ਕਿਸੇ ਵਿੱਚ ਵੱਜ ਕੇ ਰੁਕ ਜੇ। ਤੇ ਜਿਹੜੇ ਪੱਥਰ ਜੇ ਬਹੁਤ ਕਲੋਜ਼ ਹੋਣ ਉਹਨਾਂ 'ਤੇ ਸ਼ੂਟ ਨਾ ਕਰੋ। ਕਈ ਵਾਰ ਬੁਲਟ ਵੱਜ ਕੇ ਰਿਕੇਸ਼ੇ ਕਹਿੰਦੇ ਆ ਇਹਨੂੰ ਇੰਗਲਿਸ਼ ਦੇ ਵਿੱਚ, ਮੰਨ ਲਓ ਵੱਜ ਕੇ ਦਿਸ਼ਾ ਬਦਲ ਕੇ ਕਈ ਵਾਰ ਆਪਣੇ ਹੀ ਵੱਜ ਜਾਂਦੀ ਹੈ। ਦੂਰ ਹੋਣ, ਜਿਵੇਂ ਇੱਥੇ ਪੱਥਰ ਦੂਰ ਆ, ਉਹ ਵੀ ਇੱਕ ਗੁੱਡ ਸਾਈਨ ਆ। ਸੋ ਆਪਾਂ ਫਰੰਟ ਤੇ ਟਾਰਗੇਟ ਰੱਖ ਦੇਣਾ। ਇੱਕ ਆਪਣਾ ਪੁਰਾਣਾ ਗੌਂਗ ਜਿਹੜਾ ਪਿਛਲੇ ਵਲੌਗ 'ਚ ਵੀ ਸੀਗਾ ਉਹ ਪਿਆ ਪੱਕਾ ਹੀ ਲਾਇਆ। ਤੇ ਆ ਮਾਰੇ ਨੇ ਸਿੰਘਾਂ ਨੂੰ ਦਿੱਤੀ ਜੀਪ। ਸਾਰੇ ਜਾਣੇ ਵਧਾਈਆਂ ਦਿਓ ਸਿੰਘਾਂ ਨੂੰ ਬਹੁਤ ਬਹੁਤ, ਤੇ ਮਹਾਰਾਜ ਕਿਰਪਾ ਕਰਨ। ਤੇ ਹੁਣ ਅਸੀਂ ਕਰਦੇ ਆਂ ਆਪਦਾ ਟੈਂਟ ਸੈਟਅਪ, ਤੇ ਤੁਸੀਂ ਵੇਖੋ। ਸੋ ਇੱਥੇ ਆਪਾਂ ਨੂੰ ਵਾਈਲਡ ਲਾਈਫ ਮਿਲੀ ਆ, ਹਿਰਨ ਤੇ ਹਿਰਨ ਦਾ ਬੱਚਾ। ਮਾਂ ਵੇ ਬੱਚੇ ਨੂੰ ਪਿਆਰ ਕਰਦੀ ਆ ਨਾ। ਸਹੀ ਗੱਲ ਆ, ਇੱਥੇ ਭਾਲੂ ਵੀ ਆ ਸਕਦਾ। ਆਪਾਂ ਆਪਣੇ ਸ਼ਸਤਰ ਜਿਹੜੇ ਆ ਉਹ ਸਾਰੇ ਕੱਢ ਲਏ ਆ, ਠੀਕ ਆ ਜੀ। ਸਾਰੀਆਂ ਚੀਜ਼ਾਂ ਗਨਜ਼ ਹਜੇ ਲੌਕਡ ਆ। ਜਿਹੜਾ ਕੈਨੇਡੀਅਨ ਲਾਅ ਦੇ ਹਿਸਾਬ ਨਾਲ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀਆਂ ਆਪਣੀ ਗਨਜ਼ ਜਿਹੜੀਆਂ। ਸੋ ਇੱਥੇ ਆਪਾਂ ਨੂੰ ਵਾਈਲਡ ਲਾਈਫ ਮਿਲੀ ਆ, ਹਿਰਨ ਤੇ ਹਿਰਨ ਦਾ ਬੱਚਾ। ਜਾਂ ਤਾਂ ਇਹਨਾਂ ਦੇ ਜਿਹੜਾ ਕੈਰਿੰਗ ਕੇਸ ਆ ਉਹ 'ਤੇ ਲੌਕ ਲਾਓ, ਤੇ ਜਾਂ ਤੁਸੀਂ ਟ੍ਰਿਗਰ 'ਤੇ, ਪਰ ਦੋਵਾਂ 'ਚੋਂ ਇੱਕ 'ਤੇ ਲੌਕ ਚਾਹੀਦਾ। ਇੱਦਾਂ ਹੀ ਆਪਣੇ ਰੈਸਟ੍ਰਿਕਟਡ ਬੋਰ ਹੁੰਦਾ ਵਾ। ਰੈਸਟ੍ਰਿਕਟਡ ਦੇ ਵਿੱਚ ਹੈਂਡ ਗੰਨਾਂ ਹੁੰਦੀਆਂ, ਮੋਸਟਲੀ AR-15s ਆਉਂਦੀਆਂ ਸੀ, ਪਰ ਉਹ ਸਾਰੀਆਂ ਇਸ ਟਾਈਮ ਪ੍ਰੋਹਿਬਿਟਡ ਬੋਰ 'ਚ ਸ਼ਿਫਟ ਹੋ ਗਈਆਂ। ਸਰਕਾਰ ਨੇ ਜਿਹੜੇ ਉਹ ਬੋਰ ਆ ਉਹ ਬੰਦ ਕਰਤੇ ਆ, ਬੈਨ ਕਰਤੇ ਇੱਕ ਹਿਸਾਬ ਦੇ, ਅੰਟਿਲ ਫਰਦਰ ਨੋਟਿਸ। ਹਜੇ ਐਮਨੈਸਟੀ ਪੀਰੀਅਡ ਚੱਲ ਰਿਹਾ ਕੈਨੇਡਾ ਦੇ ਵਿੱਚ। ਉਹਦੇ ਤਹਿਤ ਜਿਨ੍ਹਾਂ ਕੋਲੇ ਉਹ ਗੰਨਾਂ, ਉਹ ਬੰਦੇ ਉਹ ਗੰਨਾਂ ਰੱਖ ਰਹੇ ਆ। ਜਿਨ੍ਹਾਂ ਕੋਲੇ ਗੰਨਾਂ ਨਹੀਂ ਹੈਗੀਆਂ ਤੇ ਉਹ ਬਾਏ ਨਹੀਂ ਕਰ ਸਕਦੇ। ਸੋ ਐਮਨੈਸਟੀ ਪੀਰੀਅਡ ਦੇ ਵਿੱਚ ਪਤਾ ਨਹੀਂ ਕਦੋਂ ਤੱਕ ਚੱਲੇ। ਸਰਕਾਰ ਨੇ ਕਿਹਾ ਵੀ ਬਾਏ ਬੈਕ ਕਰਾਂਗੇ ਅਸੀਂ, ਤੇ ਚਲੋ ਲੌਂਗ ਸਟੋਰੀ ਆ। ਤੁਹਾਡੇ ਕੋਲ ਟੇਬਲ ਹੋਣਾ ਬਹੁਤ ਜ਼ਰੂਰੀ ਆ। ਬਹੁਤ ਵੀਰ ਇਹ ਵੀ ਗਲਤੀ ਕਰਦੇ ਆ। ਦੇਖੋ, ਕੋਈ ਜਿਹੜਾ ਗਿਆਨ ਦੇ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ, ਵੀ ਕਿਸੇ ਨੂੰ ਗੱਲ ਪਤਾ ਨਹੀਂ ਪਤਾ ਇਹਦਾ ਗੁੱਸਾ ਵੀ ਨਹੀਂ ਕਰਨਾ ਹੁੰਦਾ। ਚੰਗੀਆਂ ਚੀਜ਼ਾਂ ਅਡੋਪਟ ਕਰਨੀਆਂ ਚਾਹੀਦੀਆਂ, ਮਾੜੀਆਂ ਛੱਡਣੀਆਂ ਚਾਹੀਦੀਆਂ, ਕਿਉਂਕਿ ਇਹ ਇੱਦਾਂ ਦੀ ਚੀਜ਼ ਆ, ਇਹਦੀ ਕਦੇ ਜ਼ਿੰਦਗੀ ਦੇ ਵਿੱਚ ਇਹਦੀ ਕਦੇ ਸੌਰੀ ਨਹੀਂ ਹੁੰਦੀ। ਵੀ ਆਪਣੇ ਤੋਂ ਕੋਈ ਹੈਪਨ ਹੋ ਜੇ ਆਪਾਂ ਇਹਦੀ ਸੌਰੀ ਨਹੀਂ ਕਹਿ ਸਕਦੇ ਇਸ ਚੀਜ਼ ਦੀ, ਹੈ ਨਾ। ਇਹਨੂੰ ਆਪਾਂ ਕਦੇ ਐਂ ਨਹੀਂ ਕਹਿ ਸਕਦੇ ਯਾਰ ਸੌਰੀ ਮੇਥੋਂ ਗਲਤੀ ਹੋ ਗਈ, ਹੈ ਨਾ। ਇਹ ਆਪਾਂ ਕਹਿ ਨਹੀਂ ਸਕਦੇ। ਸੋ ਸਭ ਤੋਂ ਪਹਿਲਾਂ ਆਹ ਲਾਈਨ ਆਫ ਫਾਇਰ ਆ ਤੁਹਾਡੀ, ਇਮੈਜਨਰੀ ਲਾਈਨ ਆਫ ਫਾਇਰ ਆ ਜਿਹੜੀ ਤੁਹਾਡੀ। ਆਹ ਜਿਹੜੀ ਟੇਬਲ ਆ, ਠੀਕ ਆ ਜੀ, ਇਹਦਾ ਤੁਹਾਨੂੰ ਖਿਆਲ ਰੱਖਣਾ ਚਾਹੀਦਾ ਵੀ ਇਹਦੇ ਅੱਗੇ ਕੋਈ ਵੀ ਨਾ ਜਾਵੇ ਡਾਊਨ ਰੇਂਜ। ਤੇ ਪਹਿਲਾਂ ਵੀ ਦੱਸਿਆ, ਜਦੋਂ ਟਾਰਗੇਟ ਲੋਡ ਕਰਨੇ ਆ ਕੋਸ਼ਿਸ਼ ਕਰੋ ਉਦੋਂ ਸਾਰੇ ਗਨਜ਼ ਜਿਹੜੀਆਂ ਥੱਲੇ ਪਈਆਂ ਹੋਣ ਤੁਹਾਡੀ ਟੇਬਲ ਤੇ, ਅਨਲੌਕ ਹੋਣ, ਇਹਨਾਂ ਦੇ ਵਿੱਚ ਚੇਂਬਰ ਕਲੀਅਰ ਹੋਣ ਇਹਨਾਂ ਦੇ। ਇੱਥੇ ਕਹਿੰਦੇ ਗਨ ਨੂੰ ਪ੍ਰੂਵ ਕਰਨਾ ਮੀਨਸ ਹੈਗਾ ਵਾ ਵੀ ਗਨ ਦੇ ਵਿੱਚ ਕੋਈ ਵੀ ਰਾਊਂਡ ਨਾ ਹੋਵੇ ਤੁਹਾਡੇ, ਠੀਕ ਆ। ਇਹ ਤੁਹਾਡਾ ਸਭ ਤੋਂ ਪਹਿਲਾਂ ਵਾ। ਜੇ ਮੰਨ ਲਓ ਕੋਈ ਇੱਥੇ ਆਫਿਸਰ ਵੀ ਆਉਂਦਾ ਵਾ, ਕਈ ਵਾਰ ਫੋਰੈਸਟ ਆਫਿਸਰ ਜਾਂ RCMP ਤੋਂ ਕੋਈ ਬੰਦਾ ਇੱਥੇ ਆ ਸਕਦਾ, ਆਪਣੀ ਗਨ ਚੈੱਕ ਕਰ ਸਕਦਾ, ਉਹਨੇ ਕਹਿਣਾ ਸੀਜ਼ ਫਾਇਰ। ਤੋਂ ਸੀਜ਼ ਫਾਇਰ ਦਾ ਮਤਲਬ ਹੈਗਾ ਵਾ ਵੀ ਫਾਇਰ ਨੂੰ ਸੀਜ਼ ਕਰ ਦਿਓ, ਤਾਂ ਜੋ ਉਹ ਤੁਹਾਡੇ ਜਿਹੜੇ ਵੈਪਨ ਆ ਇੰਸਪੈਕਟ ਕਰੇ ਵੀ ਤੁਸੀਂ ਕੋਈ ਮੋਡੀਫਿਕੇਸ਼ਨਸ ਤਾਂ ਨਹੀਂ ਕੀਤੀਆਂ ਜਿਹੜੀਆਂ ਬਾਏ ਲਾਅ ਲੀਗਲ ਨਾ ਹੋਵੇ, ਠੀਕ ਆ। ਤੋਂ ਕਾਫੀ ਗੱਲਾਂ ਵਾ, ਬਹੁਤ ਗੱਲਾਂ ਵਾ ਦੱਸਣ ਵਾਲੀਆਂ ਇਸ ਚੀਜ਼ ਦੇ ਵਿੱਚ, ਪਰ ਅੱਜ ਦੇ ਟੌਪਿਕ ਦੇ ਵਿੱਚ ਆਪਾਂ ਸ਼ੂਟਿੰਗ ਕਰਨ ਆਏ ਆ। ਕਿਹੜੀਆਂ ਇਕੱਲੀਆਂ ਗੱਲਾਂ ਦਾ ਖਿਆਲ ਰੱਖਣਾ? ਸਭ ਤੋਂ ਮੇਜਰ ਪਹਿਲੀ ਗੱਲ ਲਾਈਨ ਆਫ ਫਾਇਰ ਆ ਤੁਹਾਡੀ, ਇਮੈਜਨਰੀ ਲਾਈਨ ਆਫ ਫਾਇਰ ਆ। ਇੱਕ ਟੇਬਲ ਬਹੁਤ ਵਧੀਆ ਹੈਲਪਫੁਲ ਹੁੰਦਾ ਵੀ ਤੁਸੀਂ ਡਾਊਨ ਰੇਂਜ ਜਦੋਂ ਸ਼ਾਟ ਕਰ ਰਹੇ ਆ ਆਪਦੀ ਲੱਤ ਨਾਲ ਰੱਖੋ, ਡਾਊਨ ਰੇਂਜ ਆਪਦਾ ਥੋੜਾ ਧਿਆਨ ਹੋਵੇ, ਕੋਈ ਵੀ ਤੁਹਾਨੂੰ ਦਿਖੇ ਉਸੇ ਵੇਲੇ ਆਪਣੀਆਂ ਰਾਈਫਲਸ ਸਾਰੀਆਂ ਪ੍ਰੂਵ ਕਰਕੇ, ਯਾਨੀ ਕਿ ਐਮਟੀ ਕਰਕੇ, ਚੇਂਬਰ ਐਂਡ ਬੈਰਲ ਸਾਰਾ ਕੁਝ ਦੇਖ ਕੇ, ਮੈਗਜ਼ੀਨ ਫੈਡ ਹੈਗੀ ਤਾਂ ਮੈਗਜ਼ੀਨ ਕੱਢ ਕੇ ਚੇਂਬਰ ਕਲੀਨ ਕਰਕੇ ਉਹਨੂੰ ਰੱਖ ਦਿਓ। ਸੋ ਡਾਊਨ ਰੇਂਜ ਤੁਹਾਡਾ ਬੈਕ ਸਟਾਪ ਹੋਣਾ ਬਹੁਤ ਜ਼ਰੂਰੀ ਹੈ, ਤੇ ਜਿੱਥੇ ਤੁਹਾਡੀ ਗੋਲੀ ਵੱਜ ਕੇ ਰੁਕ ਜੇ। ਇਹ ਕੁਛ ਕੁ ਗੱਲਾਂ ਵਾ, ਇਹਨਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਆਪਣੇ ਪੰਜਾਬ ਦੇ ਵਿੱਚ ਕਹਾਵਤ ਆ ਵੀ ਗੋਲੀ ਖਾਲੀ ਰਫਲ ਚੱਲ ਗਈ ਜੀ, ਜਾਂ ਖਾਲੀ ਚੱਲ ਗਈ ਜੀ। ਉਹ ਕਦੇ ਵੀ ਰਫਲ ਖਾਲੀ ਨਹੀਂ ਚੱਲ ਸਕਦੀ, ਕਦੇ ਵੀ ਨਹੀਂ ਚੱਲ ਸਕਦੀ। ਉਹਦਾ ਰੀਜ਼ਨ ਇਹ ਆ, ਮੰਨ ਲਓ ਵੀ ਹੁਣ ਜਿਵੇਂ ਸਪੋਜ਼ ਆ ਹੈਗੀ ਆ ਮੈਗਜ਼ੀਨ ਫੈਡ, ਹੈ ਨਾ, ਇਹਦੇ ਮੈਗਜ਼ੀਨ ਦੇ ਵਿੱਚ ਗੋਲੀਆਂ ਚੜ੍ਹਾ ਕੇ ਇੱਕ ਜਦੋਂ ਆਪਾਂ ਇਹਨੂੰ ਲੋਡ ਕਰ ਦਿੰਦੇ ਆ, ਇੱਕ ਗੋਲੀ ਉਹ ਚੈਂਬਰ 'ਚ ਰਹਿ ਜਾਂਦੀ ਆ। ਮੈਗਜ਼ੀਨ ਆਪਾਂ ਕੱਢ ਲੈਂਦੇ ਆ, ਪਰ ਜਿਹੜੀ ਇੱਕ ਚੈਂਬਰ 'ਚ ਚੜ੍ਹ ਗਈ ਉਹ ਚੈਂਬਰ 'ਚ ਰਹਿ ਗਈ, ਠੀਕ ਆ। ਜਦੋਂ ਬਹੁਤ ਲੋਕ ਇੰਡੀਆ ਦੇ ਵਿੱਚ ਕਲੀਨਿੰਗ ਵਗੈਰਾ ਕਰਦੇ ਆ ਗਨਜ਼ ਦੀ,
ਤੇ ਉਹ ਟ੍ਰਿਗਰ ਪੁੱਲ ਹੋ ਜਾਂਦਾ ਤੇ ਬੜੇ ਲੋਕਾਂ ਨਾਲ ਇਨਸੀਡੈਂਟ ਹੋਇਆ। ਮੈਂ ਜਦੋਂ ਇੰਡੀਆ ਰਹਿੰਦਾ ਰਿਹਾ, ਮੈਂ ਇੰਨੇ ਲੋਕਾਂ ਨਾਲ ਇਨਸੀਡੈਂਟ ਹੋਏ ਆ। ਮੈਂ ਸੁਣਿਆ ਵੀ ਸਾਫ਼ ਕਰਦੇ ਜੀ ਗਨ ਚੱਲ ਗਈ। ਗਨ ਕਿਉਂ ਚੱਲਦੀ? ਕਿਉਂਕਿ ਚੇਂਬਰ ਦੇ ਵਿੱਚ ਇੱਕ ਰਾਊਂਡ ਰਹਿ ਜਾਂਦਾ। ਸੋ ਸਭ ਤੋਂ ਪਹਿਲਾਂ ਇੱਥੇ ਦਾ ਲਾਅ ਆ, ਅਜ਼ਿਊਮ ਐਵਰੀ ਵੈਪਨ ਇਜ਼ ਲੋਡਡ। ਵੀ ਕੋਈ ਵੀ ਤੁਸੀਂ ਫਾਇਰ ਆਰਮ ਹੋਲਡ ਕਰਨ ਲੱਗੇ ਆ, ਤੁਸੀਂ ਘਰੋਂ ਸੇਫ ਚੋਂ ਕੱਢਿਆ ਰੱਖਿਆ ਤੁਸੀਂ ਆ, ਪਰ ਫਿਰ ਵੀ ਖੋਲ੍ਹ ਕੇ ਦੇਖਣਾ ਵੀ ਇਹਦੇ 'ਚ ਕੋਈ ਵੀ ਐਮੀਨੇਸ਼ਨ, ਲਾਈਵ ਐਮੀਨੇਸ਼ਨ ਨਹੀਂ ਹੈਗਾ। ਫਿਰ ਉਹਨੂੰ ਤੁਸੀਂ ਆਪਣੇ ਕੈਰਿੰਗ ਬੈਗ 'ਚ ਲੈ ਕੇ ਜਾਣਾ ਤੇ ਜਦੋਂ ਤੁਸੀਂ ਕੈਰਿੰਗ ਬੈਗ 'ਚੋਂ ਕੱਢਣ ਲੱਗੀਆਂ ਫਿਰ ਇਹਨੂੰ ਪ੍ਰੂਵ ਕਰਨਾ ਵਾ। ਕੁਝ ਕੁ ਟ੍ਰਿਪਸ ਹੁੰਦੀਆਂ ਤਾਂ ਥੋੜ੍ਹੀਆਂ ਕਮਲੇ ਵਾਲੀਆਂ ਗੱਲਾਂ ਹੀ ਆ, ਪਰ ਇਹ ਲੌਂਗ ਰਨ ਦੇ ਵਿੱਚ ਤੁਹਾਨੂੰ ਇੱਕ ਰਿਸਪੌਂਸੀਬਲ ਫਾਇਰ ਆਰਮ ਓਨਰ ਬਣਾਉਂਦੀ ਹੈ। ਤੇ ਆਪਾਂ ਹੁਣ ਕਰੀਏ ਆਪਣਾ ਅਭਿਆਸ ਆਰੰਭ, ਡਾਊਨ ਰੇਂਜ ਦੇ ਟਾਰਗੇਟ ਤੇ ਕਰੀਏ ਸਟਾਰਟ। ਸੋ ਮੈਂ ਅਨਲੌਕ ਕਰਦਾ, ਉਸ ਤੋਂ ਬਾਅਦ ਆਪਾਂ ਪ੍ਰੋਸੀਡ ਕਰਦੇ ਹਾਂ। ਸਾਰਾ ਕੁਝ ਸੈੱਟ ਆ, ਡਾਊਨ ਰੇਂਜ ਤੇ ਟਾਰਗੇਟ ਆ। ਸੋ ਆਪਾਂ ਹੁਣ ਗੋਂਗ ਨੂੰ ਹਿੱਟ ਕਰਨਾ ਤੇ ਆਪਾਂ ਅੱਜ ਕਰ ਰਹੇ ਹਾਂ .223 ਦੇ ਰਾਊਂਡ ਯੂਜ਼ ਕਰ ਰਹੇ ਹਾਂ, ਕਿਉਂਕਿ ਆਪਾਂ ਹੰਟਿੰਗ ਕਰਦੇ ਨਹੀਂ। ਸੋ ਜੇ ਜਿਹੜਾ ਬੰਦਾ ਹੰਟਿੰਗ ਨਹੀਂ ਕਰਦਾ, ਜਿਵੇਂ 308 ਹੰਟਿੰਗ ਵਾਸਤੇ ਜਾਂ 3006 ਬਹੁਤ ਯੂਜ਼ ਹੁੰਦੀ ਆ, ਪਰ ਮੇਰੀ ਪਰਸਨਲ ਫੇਵਰੇਟ ਆ ਜਿਹੜੀ ਬਜਟ ਫਰੈਂਡਲੀ ਵੀ ਰਹਿ ਜਾਂਦੀ ਹੈ 223 ਦੀ ਆ, ਕਿਉਂਕਿ ਆਪਾਂ ਹੰਟ ਤਾਂ ਕਰਨਾ ਨਹੀਂਗਾ ਤੇ ਰਾਊਂਡ ਨਾ ਹੀ ਬਾਲੇ ਐਕਸਪੈਂਸਿਵ ਹੁੰਦੇ ਨਾ ਹੀ ਬਾਲੇ ਚੀਪ ਹੁੰਦੇ ਆ, ਮਿਡ ਰੇਂਜ ਹੁੰਦੀ ਆ। ਸੋ ਜਿਵੇਂ ਮੈਂ 4 ਰਾਊਂਡ ਇੱਥੇ ਲੋਡ ਕਰਤੇ ਆ, ਠੀਕ ਆ। ਟੌਪ ਇੱਥੋਂ ਆਪਾਂ ਪ੍ਰੈਸ ਕਰਨਾ ਜੀ ਤੇ ਸਲਾਈਡ ਕਰ ਦੇਣਾ ਬੈਕ ਨੂੰ, ਹਨ 4 ਰਾਊਂਡ ਮੈਂ ਲੋਡ ਕਰਤੇ ਆ। ਤੇ ਵੈਪਨ ਨੂੰ ਜਦੋਂ ਚੱਕਣਾ ਵਾ, ਹੈ ਤਾਂ ਇਹ ਖਾਲੀ, ਪਰ ਅਜ਼ਿਊਮ ਐਵਰੀ ਵੈਪਨ ਇਜ਼ ਲੋਡਡ। ਡਾਊਨ ਰੇਂਜ ਦੀ ਬੈਰਲ ਰੱਖਣੀ ਆ ਤੇ ਤੁਸੀਂ ਇਹਨੂੰ ਪ੍ਰੈਸ ਕਰਤਾ, ਮੈਗਜ਼ੀਨ ਪ੍ਰੈਸ ਹੋ ਗਿਆ, ਠੀਕ ਆ। ਇੱਥੇ ਮੈਂ ਗੋਲੀ ਦੇਖ ਸਕਦਾ, ਠੀਕ ਆ। ਸੋ ਇਹ ਬੋਲਟ ਐਕਸ਼ਨ ਆ, ਬੋਲਟ ਨੂੰ ਪੁਸ਼ ਕੀਤਾ, ਤਰਸ ਨਹੀਂ ਕਰਨਾ, ਇਹਨੂੰ ਪੁਸ਼ ਕਰਨ ਲੱਗਿਆ ਐ ਪੂਰੇ ਜ਼ੋਰ ਦੀ ਪ੍ਰੈਸ ਕਰਨਾ, ਤਾਂ ਹੀ ਇਹ ਲੋਡ ਹੁੰਦੀ। ਜੇ ਆਪਾਂ ਹੌਲੀ ਕਿਤੇ ਨੇ ਪ੍ਰੈਸ ਕਰਕੇ ਛੱਡ ਦਈਏ ਤੇ ਉਹ ਲੋਡ ਨਹੀਂ ਹੋਣੀ। ਜਦੋਂ ਤੁਸੀਂ ਟ੍ਰਿਗਰ ਪੁੱਲ ਕੀਤਾ ਉਹ ਚੱਲਣੀ ਨਹੀਂ। ਦੂਜੀ ਗੱਲ ਤੁਸੀਂ ਧਿਆਨ ਰੱਖਣਾ, ਟ੍ਰਿਗਰ ਡਿਸਿਪਲਿਨ ਇਹ ਮਸਟ ਆ। ਆਪਾਂ ਇੰਡੀਆ ਦੇ ਵਿੱਚ ਮੋਸਟ ਲੋਕੀ ਗਲਤੀ ਇਹ ਕਰਦੇ ਆ, ਟ੍ਰਿਗਰ ਦੇ ਵਿੱਚ ਉਂਗਲ ਅੜਾ ਕੇ ਫੋਟੋਆਂ ਖਿੱਚਦੇ ਜਾਂ ਕੁਝ ਵੀ ਕਰਦੇ ਆ। ਬਹੁਤ ਮਾੜੀ ਗੱਲ ਆ, ਕਿਉਂਕਿ ਇਹੀ ਫਾਇਰਿੰਗ ਪੁਆਇੰਟ ਆ। ਇਹ ਬਹੁਤ ਮਤਲਬ ਖਤਰੇ ਵਾਲੀ ਚੀਜ਼ ਆ। ਜਦੋਂ ਆਪਾਂ ਟ੍ਰਿਗਰ ਪੁੱਲ ਤੇ ਟ੍ਰਿਗਰ ਦੇ ਉੱਤੇ ਉਂਗਲ ਰੱਖ ਕੇ ਆਏ ਫੋਟੋਆਂ ਖਿਚਾਉਂਦੇ ਆ, ਬੈਡ ਡਿਸਿਪਲਿਨ, ਵੈਰੀ ਬੈਡ ਡਿਸਿਪਲਿਨ। ਹਮੇਸ਼ਾ ਆਪਣੀ ਇੰਡੈਕਸ ਫਿੰਗਰ ਆ ਜਿਹੜੀ ਪਹਿਲੀ ਫਿੰਗਰ ਆ ਸਿੱਧੀ ਰੱਖਣੀ ਆ। ਤੁਸੀਂ ਮੂਵੀਜ਼ ਦੇਖ ਲਓ, ਆਰਮੀ ਦੇਖ ਲਓ, ਪੁਲਿਸ ਦੇਖ ਲਓ, ਸਾਰੇ ਮੋਸਟਲੀ ਸਾਰੇ, ਜਿਵੇਂ ਬਾਹਰ ਦੀ ਗੱਲ ਕਰਦਾ, ਸਾਰੇ ਆਪਣੀ ਇੰਡੈਕਸ ਫਿੰਗਰ ਸਟ੍ਰੇਟ ਰੱਖਦੇ ਆ, ਠੀਕ ਆ। ਟ੍ਰਿਗਰ ਗਾਰਡ ਤੇ ਆਊਟਸਾਈਡ ਜਦੋਂ ਉਹਨਾਂ ਨੇ ਏਮ ਲੈਣ ਵਾਸਤੇ ਜਮਾਂ ਰੈਡੀ ਆ, ਉਦੋਂ ਹੀ ਟ੍ਰਿਗਰ ਦੇ ਉੱਤੇ ਫਿੰਗਰ ਜਾਣੀ ਆ। ਸੋ ਇਹ ਬਹੁਤ ਜ਼ਰੂਰੀ ਆ। ਸਭ ਤੋਂ ਮੇਜਰ ਡਿਸਿਪਲਿਨ ਜਦੋਂ ਤੁਸੀਂ ਲਾਇਸੈਂਸ ਲੈਂਦੇ ਆ, ਇਹ ਪ੍ਰੈਕਟੀਕਲ ਦੇ ਵਿੱਚ ਉਹ ਦੇਖਦੇ ਆ ਵੀ ਟ੍ਰਿਗਰ ਡਿਸਿਪਲਿਨ ਕਿੱਦਾਂ ਦਾ। ਸੇ ਹੌਲੀ ਹੌਲੀ ਡਿਵੈਲਪ ਵੀ ਹੋ ਜਾਂਦਾ। ਤੇ ਹੁਣ ਆਪਾਂ ਸ਼ਾਟ ਲੈਂਦੇ ਆ। ਡਾਊਨ ਰੇਂਜ ਆਪਣਾ ਟਾਰਗੇਟ ਘੱਟੋ ਘੱਟ 500 ਫੀਟ ਤੇ ਹੋਣਾ, 500-600 ਫੀਟ ਤੇ। ਸੋ ਓਕੇ, ਵਾਹਿਗੁਰੂ ਧੰਨਸ਼ੀਲ ਸਿੰਘ। ਸੋ ਇੱਕ ਟਾਰਗੇਟ ਗੋਨ। ਮੈਨੂੰ ਲੱਗਦਾ ਇਹ ਹਿੱਟ ਨਹੀਂਗਾ। ਸੈਕਿੰਡ, ਥਰਡ, ਲੱਗ ਗਿਆ। ਸੋ ਜਦੋਂ ਅਸੀਂ ਬੋਲਦੇ ਆ, ਤੁਹਾਡੇ ਬੋਲਣਾ ਵੀ ਤੁਹਾਡਾ ਟਾਰਗੇਟ ਹਿਲਾਉਂਦਾ ਲੌਂਗ ਰੇਂਜ ਤੇ, ਕਿਉਂਕਿ ਲੌਂਗ ਰੇਂਜ ਤੇ ਮਿਲੀਮੀਟਰ ਵੀ, ਸੈਂਟੀਮੀਟਰ ਨਾਲੋਂ ਮਿਲੀਮੀਟਰ ਹਰ ਚੀਜ਼ ਦਾ ਫਰਕ ਪੈਂਦਾ। ਮਾੜਾ ਜਿਹਾ ਇੱਥੇ ਤੁਸੀਂ ਇੰਨਾ ਕੁ ਮੂਵ ਹੋ ਗਏ, ਇੰਨਾ ਕੁ, ਤੇ ਉੱਥੇ ਤੁਹਾਡਾ ਘੱਟੋ ਘੱਟ 10 ਫੀਟ ਦਾ ਡਿਫਰੈਂਸ ਪੈ ਜਾਂਦਾ। ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਮੰਨਾ ਜੀ ਦਾ ਸ਼ਾਟ ਆ। ਵੈਰੀ ਨਾਈਸ। ਖੜਾ ਹੋ ਕੇ ਲੈ ਲਾ ਮੰਨੇ, ਸ਼ਾਟ ਨਹੀਂ ਲੱਗਦਾ। ਇਹ ਕੰਫਰਟੇਬਲ ਆ? ਨਹੀਂ ਕੰਫਰਟੇਬਲ ਹੈ ਉਦਾਂ ਹੀ, ਕੋਈ ਨਹੀਂ। ਕੂਣੀਆਂ ਐਨ ਪੂਰੀਆਂ ਫਿਕਸ ਕਰ ਲਾ ਜਿੱਥੇ ਅੜਦੀਆਂ। ਪੂਰਾ ਵੇਖ ਆ ਨਾ, ਐਂ ਕਰ, ਚੀਕ ਇਹਦੇ ਨਾਲ ਲਾ। ਪਹਿਲਾ ਰੂਲ, ਚੀਕ ਇਹਦੇ ਨਾਲ ਲਾ, ਪੂਰੀ ਪ੍ਰੋਪਰ ਪੂਰੀ ਚੀਕ ਨਾਲ ਲਾ ਦੇ। ਤੇ ਜੇ ਨਹੀਂ ਲੱਭਦਾ ਤੈਨੂੰ ਕੁਛ ਵੀ, ਇੱਥੇ ਇਹਨੂੰ ਉੱਪਰ ਥੱਲੇ ਕਰ, ਫਿਰ ਬੰਦਾ ਦੇਖਦਾ, ਜਾਂ ਅੱਗੇ ਪਿੱਛੇ ਮਾੜਾ ਮੋਟਾ ਕਰ। ਦੀਦਾ ਉੱਦਾਂ ਪੂਰਾ ਟਾਰਗੇਟ ਬਸ ਠੀਕ ਆ। ਸਟੇਬਲ ਪੂਰਾ, ਜਦੋਂ ਟ੍ਰਿਗਰ ਨੱਪਣਾ ਪੂਰਾ ਸਾਹ ਖਿੱਚ ਕੇ।
ਦੈਟਸ ਨਾਈਸ। ਇੱਕ ਹੋਰ ਗੱਲ ਧਿਆਨ ਰੱਖਣ ਵਾਲੀ ਇਹ ਆ, ਆਈਜ਼ ਐਂਡ ਈਅਰਸ ਉਹ ਮਸਟ ਆ। ਆਈਜ਼ ਐਂਡ ਈਅਰਸ ਮਤਲਬ ਕੰਨਾਂ 'ਚ ਤੁਹਾਡੇ ਪਲੱਗ ਹੋਣੇ ਚਾਹੀਦੇ ਆ ਵੀ ਤੁਹਾਡੇ ਆਵਾਜ਼ ਕੰਨਾਂ ਦੇ ਵਿੱਚ ਜ਼ਿਆਦਾ ਨਾ ਜਾਵੇ, ਤੁਹਾਡੇ ਕੰਨਾਂ ਦੇ ਪਰਦਿਆਂ ਤੇ ਇਫੈਕਟ ਪੈਂਦਾ, ਠੀਕ ਆ। ਕਿਉਂਕਿ ਜਦੋਂ ਤੁਸੀਂ ਥੋੜ੍ਹੀਆਂ ਮੋਟੀਆਂ ਗੋਲੀਆਂ ਚਲਾਉਣੀਆਂ ਹੁੰਦੀਆਂ ਦੈਟਸ ਫਾਈਨ, ਜਦੋਂ ਤੁਸੀਂ ਮੰਨ ਲਓ ਵੀ 500-600 ਰਾਊਂਡ ਚਲਾਉਂਦੇ ਆ ਤੁਹਾਡੇ ਕੰਨਾਂ ਤੇ ਬਹੁਤ ਇਫੈਕਟ ਪੈਂਦਾ। ਸੋ ਇੱਕ ਵਧੀਆ ਪ੍ਰੈਕਟਿਸ ਆ, ਜਦੋਂ ਤੁਸੀਂ ਲਾਇਸੈਂਸ ਲੈਂਦੇ ਤੁਹਾਨੂੰ ਇਹ ਗੱਲਾਂ ਸਿਖਾਉਂਦੇ ਆ ਉਹ। ਤੇ ਤੁਹਾਡੇ ਆਈਜ਼ ਹੈਗੀਆਂ ਅੱਖਾਂ ਦੀ ਪ੍ਰੋਟੈਕਸ਼ਨ, ਜਦੋਂ ਤੁਸੀਂ ਚਲਾਉਂਦੇ ਆ ਕੋਈ ਵੀ ਬਰਾਸ ਦਾ ਕੇਸ ਉੱਡ ਕੇ ਤੁਹਾਡੀ ਅੱਖਾਂ 'ਚ ਨਾ ਵੱਜੇ ਜਾਂ ਕੋਈ ਡਸਟ ਪਾਰਟੀਕਲ ਹੈ ਕੁਛ ਵੀ ਤੁਹਾਡੀ ਅੱਖਾਂ ਨੂੰ ਇੰਪੈਕਟ ਨਾ ਕਰੇ। ਜਦੋਂ ਤੁਸੀਂ ਡਾਊਨ ਰੇਂਜ ਸ਼ਾਟ ਲੈ ਰਹੇ ਆ ਤੁਸੀਂ ਤੁਹਾਡੀਆਂ ਅੱਖਾਂ ਨੂੰ ਇੰਪੈਕਟ ਨਾ ਪਵੇ। ਇੱਕ ਹੋਰ ਪ੍ਰੋਫੈਸ਼ਨਲ ਸਾਰੇ ਰეკਮੈਂਡ ਕਰਦੇ, ਜਿਵੇਂ ਕਿ ਆ ਬਰਾਸ ਕੇਸਿੰਗ ਆ ਹੈ ਨਾ, ਜਦੋਂ ਰਾਊਂਡ ਫਾਇਰ ਹੋ ਜਾਂਦਾ, ਜਦੋਂ ਇਹ ਇਜੈਕਟ ਹੁੰਦੀ ਆ, ਇਜੈਕਟ ਹੋ ਕੇ ਚਲੋ ਇਹ ਤਾਂ ਬੋਲਟ ਐਕਸ਼ਨ ਹੈ, ਸੈਮੀ ਆਟੋਮੈਟਿਕ ਕੋਈ ਗਨ ਆ, ਜਦੋਂ ਇਹ ਰੈਪਿਡਲੀ ਇਜੈਕਟ ਹੋ ਰਹੀ ਆ, ਕਈ ਵਾਰ ਕੀ ਹੁੰਦਾ ਇਜੈਕਟ ਹੋ ਕੇ ਜੇ ਕੋਈ ਲੂਜ਼ ਕਲੋਥਸ ਪਾਏ ਹੁੰਦੇ ਆ ਆਪਣੇ ਹੈ ਨਾ, ਜਾਂ ਗਲੇ ਵਾਲੀਆਂ ਟੀ-ਸ਼ਰਟਾਂ ਪਾਈਆਂ ਹੁੰਦੀਆਂ, ਇਹ ਬਰਾਸ ਕੇਸਿੰਗ ਹੌਟ ਹੁੰਦੀ ਆ ਕੁਝ ਫਰੈਕਸ਼ਨ ਆਫ ਸੈਕਿੰਡ ਵਾਸਤੇ ਹੈ ਨਾ, ਕਿਉਂਕਿ ਬਲਾਸਟ ਹੋ ਜਾਂਦਾ ਅੰਦਰ ਚੇਂਬਰ ਦੇ। ਸੋ ਇਹ ਬਰਾਸ ਕੇਸਿੰਗ ਉਹ ਆਪਣੇ ਕਲੋਥਿੰਗ ਦੇ ਵਿੱਚ ਵੜ ਜਾਂਦੀ ਆ ਤੇ ਇੱਕੇ ਦਮ ਬੰਦਾ ਸ਼ੌਕ ਹੋ ਜਾਂਦਾ ਵੀ ਹੋ ਕੀ ਗਿਆ, ਤੇ ਉਹ ਟ੍ਰਿਗਰ ਪੁੱਲ ਕਰ ਦਿੰਦਾ। ਇੱਦਾਂ ਦੇ ਇਨਸੀਡੈਂਟ ਵੀ ਬਹੁਤ ਹੁੰਦੇ ਆ ਜਿਹੜੇ ਇਸ ਚੀਜ਼ ਨਾਲ ਬਹੁਤ ਵੱਡੇ ਹਾਦਸੇ ਹੋਏ ਆ ਵਰਲਡ ਵਾਈਡ। ਬਰਾਸ ਦੀ ਕੇਸਿੰਗ ਤੁਹਾਡੀ ਸ਼ਰਟ 'ਚ ਪੈ ਗਈ, ਤੁਸੀਂ ਟ੍ਰਿਗਰ ਨੱਪਤਾ, ਤੇ ਉਹ ਸੈਮੀ ਆਟੋਮੈਟਿਕ ਗਨ ਆ ਜਾਂ ਆਟੋਮੈਟਿਕ ਗਨ ਆ। ਸੈਮੀ ਆਟੋਮੈਟਿਕ ਤੋਂ ਵੀ ਖਤਰਨਾਕ ਆਟੋਮੈਟਿਕ ਆ, ਕਿਉਂਕਿ ਸਿੰਗਲ ਟ੍ਰਿਗਰ ਪੁੱਲ ਨਾਲ ਬਰਸਟ ਵੱਜਣਾ ਤੁਹਾਡਾ। ਸੋ ਇਹ ਗੱਲ ਵੀ ਧਿਆਨ 'ਚ ਰੱਖਣੀ, ਜਿਹੜੇ ਕਲੋਥ ਆ, ਜਿਹੜੇ ਤੁਹਾਡੇ ਕੱਪੜੇ ਆ, ਟੀ-ਸ਼ਰਟਾਂ ਕਾਲਰ ਵਾਲੀਆਂ ਨਾ ਪਾਓ, ਅਵੋਇਡ ਕਰੋ ਉਹਨਾਂ ਨੂੰ। ਸੋ ਹੁਣ ਆਪਾਂ ਆਈਜ਼ ਐਂਡ ਈਅਰਸ, ਗਲਵਜ਼, ਆਪਾਂ ਲੋਡਡ ਆ, ਡਾਊਨ ਰੇਂਜ ਟਾਰਗੇਟ ਆ, ਤੇ ਆਪਾਂ ਬੋਲਜ਼ ਆਈ ਕਾਈਂਡ ਆਫ ਹਿੱਟ ਕਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਵੀ ਤੁਸੀਂ ਬੋਲਟ ਹਿੱਟ ਕਰਨਾ ਫੁੱਲ ਫੋਰਸ ਨਾ ਕਰਨਾ, ਹੌਲੀ ਕਿਤੇ ਨਹੀਂ ਕਰਨਾ, ਫਿਰ ਗਨ ਲੋਡ ਨਹੀਂ ਹੁੰਦੀ। ਜਿਹੜੀ ਬੋਲਟ ਐਕਸ਼ਨ ਆ ਇਹ ਸਹੀ ਵੇ ਆ, ਪੂਰੀ ਫੋਰਸ ਨਾਲ ਪੁਸ਼ ਕਰਕੇ ਡਾਊਨ, ਠੀਕ ਆ। ਹੁਣ ਆਪਾਂ ਅਗਲਾ ਟਾਰਗੇਟ ਲੈ ਰਹੇ ਹਾਂ, ਸਾਹ ਖਿੱਚ ਕੇ ਪੂਰੀ ਕਨਸੈਂਟਰੇਸ਼ਨ ਨਾਲ, ਤੇ ਫੇਰ ਟ੍ਰਿਗਰ ਪੁੱਲ। ਸੋ ਜਿਹੜਾ ਹੁਣ ਹੋਇਆ ਇਹਨੂੰ ਕਹਿੰਦੇ ਮਿਸ ਫਾਇਰ। ਮੈਂ ਟ੍ਰਿਗਰ ਨੱਪਿਆ ਤੁਹਾਡੇ ਮੂਹਰੇ ਪਰ ਗੋਲੀ ਫਾਇਰ ਨਹੀਂ ਹੋਈ। ਇਸ ਸਿਚੁਏਸ਼ਨ ਦੇ ਵਿੱਚ ਜਿਹੜਾ ਆਪਣਾ ਐਮੀਨੇਸ਼ਨ ਆ ਉਹ ਪੁਰਾਣਾ ਹੋ ਸਕਦਾ, ਉਹਦੇ ਤੇ ਮੋਇਸਚਰ ਨਾਲ ਉਹ ਖਰਾਬ ਹੋ ਜਾਂਦਾ। ਉਹ ਕੀ ਹੁੰਦਾ ਵੀ ਆਪਾਂ ਹੁਣ ਟ੍ਰਿਗਰ ਨੱਪਿਆ, ਸਟ੍ਰਾਈਕ ਹੋਈ ਪਿੰਨ ਤੇ, ਠੀਕ ਆ, ਪਿੰਨ ਤੇ ਮਤਲਬ ਪਿੰਨ ਜਿਹੜੀ ਆ ਇੱਦਾਂ ਵੱਜੀ ਗੋਲੀ ਤੇ ਇੱਦਾਂ, ਠੀਕ ਆ, ਪਰ ਉਹ ਚੱਲੀ ਨਹੀਂ, ਇਹਦਾ ਮਤਲਬ ਵੀ ਉਹ ਮਿਸ ਫਾਇਰ ਆ। ਇਸ ਸਿਚੁਏਸ਼ਨ ਦੇ ਵਿੱਚ ਤੁਸੀਂ ਗਨ ਨੂੰ 50 ਸਕਿੰਟ ਸਟ੍ਰੇਟ ਰੱਖਣਾ, ਸਿੱਧਾ ਡਾਊਨ ਰੇਂਜ 'ਚ ਸਟ੍ਰੇਟ ਰੱਖਣਾ, ਬੈਰਲ ਵੱਲ ਨਹੀਂ ਝਾਕਣਾ ਵੀ ਚੱਲੀ ਕਿਉਂ ਨਹੀਂ, ਉਹਨੂੰ ਇਜੈਕਟ ਨਹੀਂ ਕਰਨਾ, ਠੀਕ ਆ, ਕਿਉਂਕਿ ਉਹ ਡਿਲੇ ਹੋ ਸਕਦੀ ਆ ਵੀ ਡਿਲੇ ਹੋ ਕੇ ਚੱਲ ਪਏ। ਇਹ ਗੱਲ ਦਾ ਬਹੁਤ ਖਿਆਲ ਰੱਖਣਾ। ਇਸ ਚੀਜ਼ ਨਾਲ ਬਹੁਤ ਵੱਡੇ ਦੁਨੀਆ 'ਤੇ ਇੰਸੀਡੈਂਟ ਹੋਏ ਆ, YouTube 'ਤੇ ਇਹਦੀਆਂ ਬਹੁਤ ਵੀਡੀਓ ਪਈਆਂ, ਠੀਕ ਆ। ਜਦੋਂ ਆਲਮੋਸਟ ਹੁਣ 50 ਸੈਕਿੰਡ ਹੋ ਗਿਆ, ਮੈਂ ਇਹਨੂੰ ਇਜੈਕਟ ਕਰ ਰਿਹਾ, ਠੀਕ ਆ। ਹੁਣ ਮੈਂ ਤੁਹਾਨੂੰ ਆ ਰਾਊਂਡ ਵਿਖਾਉਣਾ, ਕੰਪਲੀਟ ਰਾਊਂਡ ਜਿਹੜਾ ਵਾ ਸਹੀ ਆ, ਪਰ ਇਹਦੀ ਪਿਨ ਸਟ੍ਰਾਈਕ ਹੋਈ ਵੀ ਆ ਇਹਦੇ ਤੇ, ਠੀਕ ਆ। ਜਿਹੜੀ ਪਿਨ ਸਟ੍ਰਾਈਕ ਹੋਈ ਵੀ ਆ ਪਰ ਸਟਿਲ ਨਹੀਂ ਚੱਲਿਆ, ਲਾਈਵ ਐਮੀਨੇਸ਼ਨ ਆ ਪਰ ਸਟ੍ਰਾਈਕ ਨਹੀਂ ਹੋਇਆ। ਇਹਦਾ ਕੋਈ ਵੀ ਕਾਰਨ ਹੋ ਸਕਦਾ, ਮੋਇਸਚਰ ਜਾਂ ਕਹਿ ਲਓ ਵੀ ਸਹੀ ਲੋਡਿੰਗ ਨਹੀਂ ਹੋਇਆ ਜਾਂ ਵਾਟ ਐਵਰ, ਕੋਈ ਵੀ ਮਲਟੀਪਲ ਰੀਜ਼ਨਸ ਹੋ ਸਕਦੇ। ਸੋ ਆਪਾਂ ਨੈਕਸਟ ਸ਼ਾਟ ਲੈ ਰਹੇ ਹਾਂ ਫੁੱਲ। Bullseye. ਸੋ ਆਪਣਾ ਚੇਂਬਰ ਕਲੀਅਰ ਹੋ ਗਿਆ ਜੀ, ਕੋਈ ਹੋਰ ਰਾਊਂਡ ਨਹੀਂ ਹੈਗੇ। ਆਪਾਂ ਇਸ ਤਰ੍ਹਾਂ ਵੈਪਨ ਨੂੰ ਟੇਬਲ ਤੇ ਰੱਖ ਦੇਣਾ, ਠੀਕ ਆ। ਸਾਰਾ ਕੁਝ ਐਮਟੀ ਆ, ਚੇਂਬਰ ਐਮਟੀ ਆ, ਐਕਸ਼ਨ ਓਪਨ ਕਰਕੇ ਟੇਬਲ ਤੇ ਰੱਖ ਦੇਣਾ, ਠੀਕ ਆ। ਤੇ ਆਈ ਆਪਾਂ ਵਾਰੀ ਸਾਰੇ ਨੈਕਸਟ ਟੂ ਨੈਕਸਟ 1 ਬਾਏ 1 ਇਸ ਚੀਜ਼ ਨੂੰ ਕਰ ਸਕਦੇ ਆ। ਸੋ ਹੁਣ ਆਪਾਂ ਕਰਨ ਲੱਗੇ ਕੰਪੀਟੀਸ਼ਨ 4 ਰਾਊਂਡਾਂ ਦਾ। ਡਾਊਨ ਰੇਂਜ ਟਾਰਗੇਟ ਆ, ਜਿਹੜਾ ਮੈਕਸਿਮਮ ਟਾਰਗੇਟ ਲਾਊਗਾ ਮਨਪ੍ਰੀਤ ਸਿੰਘ ਤੇ ਮੇਰੇ ਵੱਲੋਂ, ਤੇ ਜਿਹੜਾ ਜਿੱਤੂਗਾ ਉਹਨੂੰ ਅੱਜ ਰਾਤ ਡਿਨਰ ਕਰਾਇਆ ਜਾਊਗਾ ਹਾਰਨ ਵਾਲੇ ਵੱਲੋਂ। ਓ ਵਾਹ, ਲੈਟਸ ਗੋ।
ਮੈਨੂੰ ਫ੍ਰੀ ਮਿਲ ਜਾਣਾ। ਚਲੋ ਮੰਨਾ ਜੀ, ਮੈਂ ਪੂਰਾ ਫੋਕਸ ਹਾਂ ਟਾਰਗੇਟ ਤੇ। ਆ ਵੈਰੀ ਨਾਈਸ, ਵੈਰੀ ਨਾਈਸ, ਵੈਰੀ ਨਾਈਸ, ਵੈਰੀ ਨਾਈਸ, ਵੈਰੀ ਨਾਈਸ। ਹਿੱਟ ਨਹੀਂ ਹੋਇਆ। ਥੋੜਾ ਖੱਬੇ ਮੰਨੇ ਜਿਹੜਾ ਉਹ ਪੂਰਾ ਉਹਦਾ ਫੋਕਸ ਜਿਹੜਾ ਮੈਂ ਦੱਸਿਆ ਸੀ, ਅੱਗੇ ਪਿੱਛੇ ਹੋ ਕੇ ਵੇਖ, ਨੋਟ ਕਰਕੇ ਵੇਖੀ ਡਿਫਰੈਂਸ। ਅੱਗੇ ਪਿੱਛੇ ਹੋ ਕੇ ਵੇਖ, ਗਾਨ ਉੱਤੇ ਰੱਖੀ। ਹੁਣ ਥੋੜਾ ਪਿੱਛੇ ਕਰਕੇ ਵੇਖ ਮੂੰਹ, ਵੇਖੀ ਫਰਕ ਪੈਂਦਾ ਕਿੰਨਾ। ਵੈਰੀ ਨਾਈਸ। ਜਮਾ ਚਿਪ ਠਾਤੀ, ਤੈਨੂੰ ਪਤਾ ਨਾ, ਜਮਾ ਕੰਨੀ ਜਿਹੜੀ ਆ ਕਹਿ ਲਾ ਵੀ ਹਨਾ, ਉਹ ਹਟ ਗਈ, ਉੱਠ ਖੜੀ ਜਾਣੀ। ਚਾਰਾਂ ਚੋਂ 2 ਲੱਗੇ ਆ ਜੀ, 4 ਤੇ ਬਾਬਾ ਜੀ ਨੇ ਚਾਰਾਂ ਚੋਂ ਚਾਰੇ ਲਾ ਦੇਣੇ ਆ, ਮੈਨੂੰ ਪੂਰਾ ਵਿਸ਼ਵਾਸ ਆ। 4 ਆਊਟ ਆਫ 2। ਮੈਂ ਪਹਿਲਾਂ ਰਾਉਂਡ ਹੀ ਪਾ ਲਾ ਮੰਨਾ ਜੀ। ਆਏ ਵਧੀਆ ਡਿਨਰ ਮੈਨੂੰ ਮੇਰੇ ਤੋਂ ਲੱਗ ਰਿਹਾ ਅੱਜ। ਨਹੀਂ ਨਹੀਂ ਮੰਨੇ, ਇਹ ਰੱਬ ਦੀ ਖੇਡ ਦਾ ਪਤਾ ਕੋਈ ਨਹੀਂ, ਵੱਡੇ ਵੱਡੇ ਮੈਂ ਧਰੰਦਰ ਫੇਰ ਪੁੱਛਣਾ ਚਾਹ ਰਿਹਾ ਮਨਪ੍ਰੀਤ ਸਿੰਘ ਦੀ ਕੀ ਦਿਲ ਕਿੱਥੇ ਕਰਾ ਰਹੇ ਜੀ ਅੱਜ? ਡਿਨਰ ਤਾਂ हम ਕਰਾਵਾਂਗੇ ਟੇਸਟੀ ਬਿਸਟ੍ਰੋ ਓਕੇ ਸਰੀ ਦੇ ਵਿੱਚ। ਸੋ ਵੇਖਦੇ ਹਾਂ, ਮਹਾਰਾਜ ਕਿਰਪਾ ਕਰਨ। ਭਰਾ ਦੀ ਭਰਾ ਨਾਲ ਵੈਸੇ ਕੋਈ ਜੰਗ ਨਹੀਂ ਹੁੰਦੀ, ਪਰ ਇਹ ਆਪਾਂ ਇਹ ਹਾਸੇ ਖੇਡੀਆਂ, ਹਾਸੇ ਖੇਡੀਆਂ। ਇਹੀ ਆਨੰਦ ਲੈਣ ਆਪਾਂ ਇੱਥੇ ਆਉਣੇ, ਇਹ ਨਹੀਂ ਵੀ ਹਵਾਈ ਫਾਇਰ ਕਰਕੇ ਤੇ ਚੱਲ ਜਾਓ। ਉਹ ਇੱਕ ਵੱਖਰੀ ਚੀਜ਼ ਆ। ਤੁਸੀਂ ਜਦੋਂ ਪੈਸੇ ਲਾ ਕੇ ਟ੍ਰਿਗਰ ਪੁੱਲ ਕਰਦੇ ਆ, ਕਿਸੇ ਟਾਰਗੇਟ ਤੇ ਵੱਜੇ, ਕੋਈ ਸਪੋਰਟਸ, ਮੰਨ ਲਓ ਆਪਾਂ ਕੋਈ ਵੀ ਸਪੋਰਟਸ ਖੇਡ ਰਹੇ ਆ, ਉਹਦਾ ਮੇਨ ਮਕਸਦ ਹੁੰਦਾ ਉਹਦੇ 'ਚ ਫਨ ਕਰਨਾ। ਹਵਾਈ ਫਾਇਰਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਡਿਸਪਲਿਨ ਨਾਲ ਟਾਰਗੇਟ ਸ਼ੂਟ ਕਰੋ, ਫਿਰ ਤੁਸੀਂ ਕੌਨਫੀਡੈਂਟ ਫੀਲ ਕਰਦੇ ਆ। ਓਕੇ ਰੈਡੀ, ਫਾਇਰਿੰਗ ਇਨ ਦਾ ਹੋਲ। First one and hit. ਪਹਿਲਾ ਰਾਉਂਡ। ਹਿੱਲਿਆ ਥੋੜਾ ਜਿਹਾ ਖੱਬੇ ਲੰਘ ਗਿਆ ਜੀ, ਪਰ ਹਿੱਲਦਾ ਪਤਾ ਨਹੀਂ ਪਹਿਲਾਂ। ਉਹ ਹਿਲਦਾ ਤੁਹਾਡਾ ਪਹਿਲਾਂ ਹੀ, ਹਾਲੇ ਤੱਕ ਹਿੱਲੀ ਜਾ ਰਿਹਾ। ਓਕੇ ਸੋ Wait ਕਰ ਲਓ। ਮਤਲਬ ਮਿਸ ਫਾਇਰ ਨਹੀਂ, ਮਤਲਬ ਟਾਰਗੇਟ ਤੇ ਨਹੀਂ ਲੱਗਾ। 1 out of 2। ਇਹ ਨਾ ਮੈਨੂੰ ਲੱਗਦਾ ਵਾ ਜ਼ੂਮ ਮੇਰੇ ਹਿਸਾਬ ਨਾਲ ਜ਼ਿਆਦਾ ਹੋ ਗਿਆ। ਬਹੁਤ ਆ। ਸੈਂਟਰ ਕਹਿੰਦੇ, ਸੈਂਟਰ ਦੇ ਵਿੱਚ 3 out of 2 out of 3 ਐਕਚੁਅਲੀ। ਤੇ ਮੁਕਾਬਲਾ ਡਰਾ ਹੈ ਕਹਿੰਦੇ ਵੀ। ਕੀ ਬਾਤ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਸੇ ਦੇ ਨਾਲ ਡਿਨਰ ਜੇਤਾ ਤੇ ਭਾਈ ਸਾਹਿਬ, ਭਾਈ ਮਨਪ੍ਰੀਤ ਸਿੰਘ ਜੀ ਡਿਨਰ ਕਰਾ ਰਹੇ ਕਰਾਉਣ ਡਿਨਰ ਅੱਜ ਆਪਾਂ ਨੂੰ। ਬਿਲਕੁਲ ਜੀ, ਦੈਟਸ ਨਾਈਸ। ਹੁਣ ਆਪਾਂ ਕਰਦੇ ਹਾਂ ਕਲੇ ਪਿਜਨ ਸਟਾਰਟ। ਲੈਟਸ ਗੋ। ਜਿਹੜੀ ਆਪਣੀ ਸੈਮੀ ਆਟੋਮੈਟਿਕ ਆ, ਤੁਸੀਂ ਕਿੱਦਾਂ ਲੋਡ ਕਰਨੀ, ਜਿਵੇਂ ਇਦਾਂ ਲਿਫਟ ਗੇਟ ਕਹਿੰਦੇ ਆ ਇਹਨੂੰ। ਲਿਫਟ ਗੇਟ ਦੇ ਵਿੱਚ ਪ੍ਰੈਸ ਕਰਕੇ, ਥੰਬ ਦੇ ਨਾਲ ਪ੍ਰੈਸ ਕਰਕੇ ਇਨ ਗਿਆ, ਠੀਕ ਆ। ਰਾਉਂਡ ਲੋਡ ਕਿਵੇਂ ਕਰਨਾ, ਆਹ ਬਟਨ ਪ੍ਰੈਸ ਕਰਨਾ, ਇੱਥੇ ਰਾਉਂਡ ਰਿਲੀਜ਼ ਹੋ ਜਾਊਗਾ। ਹੋ ਗਿਆ ਰਿਲੀਜ਼। ਚਾਰਜਿੰਗ ਹੈਂਡਲ ਨੂੰ ਪਿੱਛੇ ਕਰਕੇ ਛੱਡ ਦੇਣਾ ਤੇ ਲੋਡਡ ਆ। ਫਿਰ ਆਪਾਂ ਹੋਰ ਰਾਉਂਡ ਐਂ ਹੀ ਕਰ ਦੇਣੇ ਆ। ਲਿਫਟ ਗੇਟ ਦਾ ਬਹੁਤ ਖਿਆਲ ਰੱਖਣਾ, ਕਈਆਂ ਦੀਆਂ ਫਿੰਗਰਸ ਪਿੰਚ ਹੋ ਜਾਂਦੀਆਂ, ਤਾਂ ਹੀ ਗਲਵਜ਼ ਪਾਏ ਹੁੰਦੇ ਮੋਸਟਲੀ। ਵੀ ਫਿੰਗਰ ਇੱਥੇ ਕਈ ਲਿਫਟ ਗੇਟ ਇਦਾਂ ਦੇ ਹੁੰਦੇ ਆ, ਉਹ ਤੁਹਾਡੀ ਫਿੰਗਰ ਨੂੰ ਪਿੰਚ ਕਰ ਦਿੰਦੇ ਗੰਦੇ ਤਰੀਕੇ ਨਾਲ। ਸੋ ਇਹਦਾ ਬੜਾ ਧਿਆਨ ਰੱਖਣਾ। ਆਪਾਂ ਜਿਹੜੀ ਆ ਲੱਕੜ ਆ, ਇਹਦੀ ਬਣਾ ਲਈ ਆ ਲਾਈਨ ਆਫ ਫਾਇਰ।
ਲਾਈਨ ਆਫ ਫਾਇਰ ਬਣਾ ਲਈਏ ਵੀ ਇਹ ਇਮੈਜਿਨਰੀ ਲਾਈਨ ਆਫ ਫਾਇਰ ਆ, ਤੋਂ ਗਾਂ ਨਹੀਂ ਜਾਣਾ, ਠੀਕ ਆ। ਸੋ ਆਪਾਂ ਇੱਥੇ ਪੈਰ ਟੱਚ ਕਰਕੇ ਰੱਖਾਂਗੇ ਤੇ ਸਾਹਮਣੇ ਡਾਊਨ ਰੇਂਜ ਨਿਸ਼ਾਨਾ ਲਾਵਾਂਗੇ। ਸੋ ਇੱਕ ਹੈਗਾ ਕਲੇ ਪਿਜਨ, ਜਿਹੜਾ ਮੈਂ ਤੁਹਾਨੂੰ ਦਿਖਾਉਣਾ ਵਾ ਵੀ ਕਲੇ ਪਿਜਨ ਕੀ ਹੁੰਦਾ। ਕਲੇ ਪਿਜਨ ਤੇ ਜਿਹੜਾ ਹੈਂਡ ਥਰੋਅਰ ਆ, ਇਹ ਦੋ ਚੀਜ਼ਾਂ ਵਾ, ਇਹਨਾਂ ਨਾਲ ਇੱਕ ਜਣਾ ਸਿੱਟੂਗਾ ਤੇ ਕਾਫੀ ਟ੍ਰਿਕੀ ਜਿਹਾ ਪ੍ਰੋਜੈਕਟ ਆ, ਪਰ ਆਪਾਂ ਕੈਮਰੇ ਵੱਖੋ ਵੱਖਰੇ ਲਾ ਦੇ ਆ। ਆਹ ਕਲੇ ਪਿਜਨ ਆ, ਇਹ ਬਲੈਕ ਕਲਰ ਦੇ ਆ, ਜਦੋਂ ਫੁੱਟਦੇ ਆ ਥੋੜਾ ਜ਼ਿਆਦਾ ਦਿੰਦੇ ਆ, ਇੱਕ ਔਰੇਂਜ ਕਲਰ ਦੇ ਵੀ ਹੁੰਦੇ ਆ। ਸੋ ਆਹ ਹੈਗਾ ਆਪਣਾ ਥਰੋਅਰ, ਜਦੋਂ ਆਪਾਂ ਪੁਸ਼ ਮਾਰਾਂਗੇ ਇਹ ਹਵਾ ਦੇ ਵਿੱਚ ਟਾਰਗੇਟ ਰਿਲੀਜ਼ ਹੋਊਗਾ। ਇਹਨੂੰ ਲਾਉਣ ਦੀ ਵੀ ਇੱਕ ਸਪੈਸ਼ਲ ਟ੍ਰਿਕ ਹੁੰਦੀ ਆ, ਜਿਹੜੀ ਤੁਹਾਨੂੰ ਫਿਊਚਰ ਵੀਡੀਓ 'ਚ ਦੱਸਾਂਗੇ। ਜੇ ਤੁਸੀਂ ਜਾਣਨੀ ਚਾਹੁੰਦੇ ਆ ਕਮੈਂਟ ਜ਼ਰੂਰ ਕਰਿਓ। 1 2 3 ਰੈਡੀ। ਅਕਾਲ ਰੈਡੀ। ਵਾਹਿਗੁਰੂ ਵਾਹਿਗੁਰੂ। ਗੁੱਡ ਜੌਬ ਬॉयਜ਼, ਗੁੱਡ ਜੌਬ। Five out of 5. Ooh, sixth one missed, but it was a good show. ਹੁਣ ਤੁਸੀਂ ਟਰਾਈ ਕਰੋ ਮੰਨਾ ਜੀ, ਮੈਂ ਛੱਡਦਾ ਬਾਲ। ਓਹ ਵੈਰੀ ਗੁੱਡ, ਵੈਰੀ ਗੁੱਡ। ਇਹ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਵਾ, ਇਹਨਾਂ ਦਾ ਧਿਆਨ ਤੁਹਾਨੂੰ ਤਾਂ ਰੱਖਣਾ ਚਾਹੀਦਾ ਕਿ ਤੁਸੀਂ ਕਦੇ ਵੀ ਗਲਤੀ ਨਾ ਕਰੋ। ਇਹ ਗਲਤੀ ਇੱਦਾਂ ਦੀ ਗਲਤੀ ਜਿਹਦੀ ਕੋਈ ਸੌਰੀ ਨਹੀਂ। ਸੋ ਆਪਾਂ ਸਾਰੇ ਇੱਥੇ ਆਨੰਦ ਲੈਣ ਆਉਨੇ ਆ। ਖੱਪ ਪਾਉਣ ਵਾਲੇ ਬੰਦੇ ਅਕਸਰ ਘਾਟਾ ਖਾ ਜਾਂਦੇ, ਹਾਸੇ 'ਚ ਇਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਇਹ ਜਿਹੜੀ ਚੀਜ਼ ਹੈ ਖੇਡ ਇੱਦਾਂ ਦੀ ਹੈ, ਇਹਦੇ 'ਚ ਹਾਸੇ 'ਚ ਵੱਡੇ ਨੁਕਸਾਨ ਹੋ ਜਾਂਦੇ। ਸੋ ਇਸ ਤਜਰਬੇ ਨੂੰ ਇੱਦਾਂ ਬਣਾਓ ਵੀ ਸਿੱਖਣ ਵਾਸਤੇ ਨਾ, ਬੰਦਾ ਜਿਹੜਾ ਸਿੱਖ ਆ ਉਹਨੂੰ ਹਰ ਰੋਜ਼ ਸਿੱਖਣਾ ਚਾਹੀਦਾ। ਆਪਾਂ ਸਾਰੇ ਭੈਣ ਭਰਾ ਵਾਂ, ਮੈਂ ਵੀ ਰੋਜ਼ ਸਿੱਖਦਾ ਚੀਜ਼ਾਂ ਨਵੀਆਂ, ਰੋਜ਼ ਸਿੱਖਣੀਆਂ ਚਾਹੀਦੀਆਂ। ਐਡਮਿਟ ਕਰਨਾ ਚਾਹੀਦਾ ਵੀ ਅਸੀਂ ਵਰਲਡ ਦਾ ਕੋਈ ਲਾਸਟ ਧੁਰਾ ਨਹੀਂ ਗੇ, ਹਰ ਰੋਜ਼ ਆਪਾਂ ਸਿੱਖਦੇ ਹਾਂ। ਸਿੱਖੋ, ਚੰਗੀਆਂ ਆਦਤਾਂ ਸਿੱਖੋ, ਇਸ ਚੀਜ਼ ਨੂੰ ਇੱਕ ਵਧੀਆ ਐਕਸਪੀਰੀਅੰਸ ਬਣਾਓ। ਇੰਨੀ ਸੋਹਣੀ ਐਕਟੀਵਿਟੀ ਆ, ਤੁਸੀਂ ਇਹਨੂੰ ਇੰਨਾ ਇੰਜੋਏ ਕਰ ਸਕਦੇ ਫੈਮਿਲੀ ਨਾਲ, ਫਰੈਂਡਸ ਨਾਲ, ਬਟ ਉਹ ਜਿੰਨੀ ਸੇਫ ਹੋਊਗੀ ਤੁਸੀਂ ਉਹਨਾਂ ਕੌਨਫੀਡੈਂਟ ਫੀਲ ਕਰੋਗੇ। ਫਾਇਰ ਆਰਮ ਨੂੰ ਇੱਕ ਟੈਬੂ ਬਣਾਇਆ, ਟੈਬੂ ਨਹੀਂਗਾ, ਵਧੀਆ ਰਿਸਪੌਂਸਿਬਲੀ ਤੁਸੀਂ ਇੰਜੋਏ ਕਰ ਸਕਦੇ ਆ। ਆਪਣੇ ਜਿਹੜੇ ਗੋਰੇ ਆ ਮੇਰੇ ਨਾਲ ਜਿੰਨੇ ਕੰਮ ਕਰਦੇ ਆ, ਛੋਟੇ ਛੋਟੇ ਬੱਚਿਆਂ ਨੂੰ ਆਪਣੇ ਨੂੰ ਟ੍ਰੇਨ ਕਰਦੇ ਆ, ਉਹਨਾਂ ਨੂੰ ਹੰਟ ਤੇ ਲੈ ਕੇ ਜਾਂਦੇ ਆ। ਹੁਣ ਇਮੈਜਿਨ ਕਰੋ ਵੀ ਇੱਕ ਬੰਦਾ ਛੋਟੀ ਉਮਰ ਦੇ ਵਿੱਚ ਫਾਇਰ ਆਰਮ ਚਲਾਉਂਦਾ ਹੈ ਨਾ, ਉਹ ਯੂਜ਼ ਕਰਦਾ, ਉਹ ਬੰਦਾ ਕਿੰਨਾ ਉਹਦਾ ਵੱਡਾ ਦਿਲ ਹੋਊਗਾ ਹੈ ਨਾ, ਉਹਦਾ ਜਿਹੜਾ ਸੋਚਣ ਦਾ ਤਰੀਕਾ, ਉਹਦਾ ਫੋਕਸ ਕਿੰਨਾ ਜ਼ਿਆਦਾ ਹੋਊਗਾ ਇੱਕ ਆਮ ਬੰਦੇ ਨਾਲੋਂ ਹੈ ਨਾ। ਤੇ ਜਿਹੜੇ ਆਮ ਬੱਚੇ ਆ ਉਹ ਸਾਰੇ ਪੈਨਿਕ ਹੋ ਜਾਣਗੇ ਕਿਸੇ ਵਰਸਟ ਸਿਚੁਏਸ਼ਨ ਦੇ ਵਿੱਚ ਹੈ ਨਾ। ਵੈਸੇ ਤਾਂ ਰੱਬ ਕਿਸੇ ਨੂੰ ਪਾਵੇ ਨਾ, ਪਰ ਉਹ ਬੱਚਾ ਨਹੀਂ ਡਰੂਗਾ ਕਿਉਂਕਿ ਉਹ ਇਹਨਾਂ ਦੇ ਥਰੂ ਨਿਕਲਿਆ ਹੋ। ਦੂਜੀ ਗੱਲ, ਜਿਹੜੇ ਮਾਂ ਪਿਓ ਇਸ ਚੀਜ਼ਾਂ ਦੂਰ ਰਹਿੰਦੇ ਆ, ਬਾਹਰਲੇ ਦੇਸ਼ਾਂ 'ਚ ਇਹਨਾਂ ਚੀਜ਼ਾਂ ਨੂੰ ਕਰਨਾ ਚਾਹੀਦਾ। ਜੇ ਤੁਸੀਂ ਫਾਇਰ ਆਰਮ ਓਨ ਨਹੀਂ ਕਰਨੇ, ਕੋਈ ਗੱਲ ਨਹੀਂ, ਰੇਂਜ 'ਤੇ ਜਾਓ, ਉੱਥੇ ਤੁਸੀਂ ਜਿਹੜੇ ਆ ਫਾਇਰ ਆਰਮ ਉਹਨਾਂ ਤੋਂ ਰੈਂਟ 'ਤੇ ਲਓ ਹੈ ਨਾ। ਆਪਣੇ ਬੱਚਿਆਂ ਨੂੰ ਚਲਵਾ ਕੇ ਦਿਖਾਓ ਤਾਂ ਕਿ ਉਹਨਾਂ ਦੇ ਮਨ 'ਚ ਕਿਉਰਿਓਸਿਟੀ ਨਾ ਹੋਵੇ। ਮੰਨ ਲਓ ਵੀ ਕੋਈ ਸਕੂਲ ਜਾਂਦਾ, ਕੋਈ ਬਾਹਰ ਜਾਂਦੇ ਬੱਚੇ ਹੈ ਨਾ, ਉਹ ਕੀ ਕਰਦੇ ਆ, ਉਹਨਾਂ ਦੇ ਮਨ 'ਚ ਐਂ ਕਿਉਰਿਓਸਿਟੀ ਹੁੰਦੀ ਆ ਵੀ ਯਾਰ ਖਣੀ ਕੀ ਹੋਊ ਜਾਂ ਕਿੱਦਾਂ ਹੋਊ ਹੈ ਨਾ। ਜਿਵੇਂ ਆਪਾਂ ਵੀ ਛੋਟੇ ਹੁੰਦੇ ਸੀ, ਕਿਸੇ ਦਾ ਆਪਾਂ ਪਿਸਟਲ ਜਾਂ ਕੁਝ ਦੇਖਣਾ, ਮਨ 'ਚ ਚਾਅ ਜਿਹਾ ਪੈਦਾ ਹੋਣਾ, ਯਾਰ ਅਸੀਂ ਵੀ ਚਲਾ ਕੇ ਵੇਖੀਏ ਹੈ ਨਾ। ਸੋ ਬਾਹਰ ਕਿਸੇ ਬੰਦੇ ਵੱਲ ਅਟਰੈਕਟ ਹੋਣ ਉਹਦੇ ਨਾਲੋਂ ਤੁਸੀਂ ਐਜ਼ ਅ ਮਦਰ ਫਾਦਰ, ਇੱਕ ਐਡਵੈਂਚਰਸ ਦੁਨੀਆ ਇਹ ਬਾਹਰਲੀਆਂ ਦੁਨੀਆ ਐਂਡਲੈਸ ਆ। ਇੱਥੇ ਕੋਈ ਪਤਾ ਨਹੀਂ ਤੁਹਾਡੇ ਬੱਚੇ ਨੇ ਕੀ ਸਟਰੀਮ ਚੂਜ਼ ਕਰਨੀ, ਕਿੱਥੇ ਉਹਨੇ ਜਾਣਾ। ਬੀਇੰਗ ਅ ਮਦਰ ਫਾਦਰ, ਲਾਈਫ ਟਾਈਮ 'ਚ ਇੱਕ ਦੀ ਵਾਰ ਆਪਣੇ ਬੱਚਿਆਂ ਨੂੰ ਜ਼ਰੂਰ ਰੇਂਜ 'ਤੇ ਲੈ ਜਾਓ ਜੇ ਤੁਸੀਂ ਫਾਇਰ ਆਰਮ ਓਨ ਨਹੀਂ ਕਰਨਾ ਚਾਹੁੰਦੇ। ਇੱਕ ਬਹੁਤ ਵਧੀਆ ਐਕਸਪੀਰੀਅੰਸ ਆ। ਸੋ ਐਟ ਦਾ ਐਂਡ ਆਫ ਦਾ ਡੇ ਤੁਸੀਂ ਜਿੰਨਾ ਵੀ ਜਦੋਂ ਜੰਗਲਾਂ 'ਚ ਆਉਂਦੇ ਆ, ਤੁਹਾਡਾ ਜਿਹੜਾ ਗਾਰਬੇਜ ਹੁੰਦਾ ਉਹਨੂੰ ਰਿਸਪੌਂਸਿਬਲੀ ਚੱਕ ਕੇ ਗਾਰਬੇਜ ਬੈਗਾਂ 'ਚ ਪਾ ਕੇ ਡਿਸਪੋਜ਼ ਆਫ ਕਰੋ ਹੈ ਨਾ। ਕੋਈ ਵੀ ਫੂਡ ਇੱਥੇ ਨਾ ਛੱਡੋ ਤਾਂ ਕਿ ਜਿਹੜਾ ਨੈਕਸਟ ਇੱਥੇ ਕੋਈ ਕੈਂਪਿੰਗ ਕਰਨ ਆ ਰਿਹਾ ਜਾਂ ਕੋਈ ਸ਼ੂਟਿੰਗ ਕਰਨ ਆ ਰਿਹਾ, ਇੱਥੇ ਵਾਈਲਡ ਲਾਈਫ ਹੋਵੇ ਅਤੇ ਉਹਦੀ ਲਾਈਫ ਨੂੰ ਥ੍ਰੈਟ ਹੋਵੇ। ਅਤੇ ਇੱਕ ਹੋਰ ਗੱਲ ਆ ਵੀ ਇਸ ਤਰੀਕੇ ਨਾਲ ਇੱਥੇ ਰਾਈਫਲਸ ਜਿਹੜੀਆਂ ਵਾ ਤੁਸੀਂ ਗਨ ਕੇਸ ਮਿਲ ਜਾਂਦੇ ਡਿਫਰੈਂਟ। ਮੈਂ ਹਾਰਡ ਕੇਸ ਲਿਆ ਵਾ ਅਤੇ
ਇਦਾਂ ਆਪਾਂ ਲੌਕ ਲਾ ਕੇ ਟ੍ਰਿਗਰਾਂ ਨੂੰ ਫੇਰ ਗੰਨਾ ਕਰਕੇ ਇਹਨੂੰ ਬੰਦ ਕਰਕੇ ਕਈ ਮੈਂ ਡਬਲ ਲੌਕ ਵੀ ਲਾ ਦਿੰਦਾ, ਡਬਲ ਸਿਕਿਉਰ ਕਰ ਦਿੰਦਾ ਹੁੰਦਾ, ਠੀਕ ਆ। ਆਪੋ ਆਪਣਾ ਵਾ ਸਾਰੇ ਸੇਫਟੀ ਨੂੰ ਕਿੱਦਾਂ ਲੈਂਦੇ, ਕੋਈ ਕਿੱਦਾਂ, ਵੈਸੇ ਇੱਕੋ ਲੌਕ ਬਹੁਤ ਹੁੰਦਾ ਵਾ। ਸੋ ਇੱਥੋਂ ਦੇ ਰੂਲਸ ਡਿਫਰੈਂਟ ਆ, ਪਰ ਰੂਲਸ ਬਣੇ ਹੈਗੇ ਆ ਆਪਣੀ ਸੇਫਟੀ ਵਾਸਤੇ। ਟਿਲ ਨਾਓ ਜੋ ਰੂਲ ਆ ਉਹਨਾਂ ਦੇ ਵਿੱਚ ਹੀ ਆਪਾਂ ਇੰਜੋਏ ਕਰ ਸਕਦੇ ਜਿੱਦਾਂ ਦੇ ਵੀ ਹੈਗੇ ਆ। ਸੋ ਇਸੇ ਤਰ੍ਹਾਂ ਹੀ ਆਪਾਂ ਇਨਫੋਰਮੇਟਿਵ ਵੀਡੀਓ ਲੈ ਕੇ ਆਵਾਂਗੇ, ਕੋਈ ਕੈਂਪਿੰਗ ਦੀਆਂ ਜਾਂ ਸ਼ੂਟਿੰਗ ਦੀਆਂ, ਤੇ ਜਿਨ੍ਹਾਂ ਨਾਲ ਸੋਹਣਾ ਟਾਈਮ ਸਾਡਾ ਵੀ ਸਪੈਂਡ ਹੋਵੇ ਤੇ ਨਾਲੇ ਵੇਖਣ ਵਾਲਿਆਂ ਦਾ ਵੀ ਹੋਵੇ। ਤੇ ਇਸੇ ਤਰ੍ਹਾਂ ਹੀ ਤੁਸੀਂ ਪਿਆਰ ਦਿੰਦੇ ਰਹੋ। ਜੇ ਕੋਈ ਵੀ ਤੁਸੀਂ ਹੋਰ ਕੋਈ ਫਿਊਚਰ ਵੀਡੀਓਜ਼ ਚਾਹੁੰਦੇ ਆ ਜਾਂ ਕੋਈ ਇੰਪਰੂਵਮੈਂਟ ਚਾਹੁੰਦੇ ਆ, ਜ਼ਰੂਰ ਕਮੈਂਟ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਟਿਲ ਦੈਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।